हेलो जी, सत श्री अकाल। मैं हाँ ਤੁਹਾਡਾ ਮਨਜੀਤ ਉਪਲ, ਸੋਸ਼ਲ ਵਰਕਰ ਐਂਡ ਵੂਮਨ ਚਿਲਡ ਵੈਲਫੇਅਰ ਸਟੱਡੀ, ਜ਼ਿਲ੍ਹਾ ਮਰੇਕੁਲਾ ਦਾ ਪ੍ਰੈਜ਼ੀਡੈਂਟ। ਤੋ ਰਾਈਟ ਨਾਓ ਮੈਂ ਇੱਥੇ ਪਿੰਡ ਫਰਵਾਲੀ ਦੇ ਵਿੱਚ ਆ। ਮੈਂ ਸਾਰੇ ਤੁਹਾਨੂੰ ਜਿੰਨੀ ਕਣਕ ਉਹਨੇ 50 ਕਿਲੋ ਲੈ ਕੇ ਆਏ ਨੇ ਵਿਚਾਰੇ, ਠੀਕ ਆ। ਉਹਦੇ ਵਿੱਚ ਉਨੀ ਕਣਕ ਨਹੀਂ, ਠੀਕ ਆ, ਜਿੰਨੀ ਮੀਂਗਣਾ ਵਿੱਚ ਪਈਆਂ ਨੇ, ਠੀਕ ਆ ਜੀ। ਮੈਂ ਸਾਰੀ ਆ ਕਣਕ ਤੁਹਾਨੂੰ ਜੀ ਸਾਰੀ ਉਹਨਾਂ ਨੇ ਖਿਲਾਰੀ ਪਈ ਆ ਮੰਜੇ 'ਤੇ, ਅਤੇ ਮੈਂ ਦਿਖਾ ਰਿਹਾ ਤੁਹਾਨੂੰ। ਅਤੇ ਮੈਂ ਵੀਰ ਵੀ ਇੱਥੇ ਬੈਠੇ ਨੇ ਜੀ, ਉਹਨਾਂ ਨਾਂ ਹੈਗਾ ਚਮਕੌਰ ਸਿੰਘ, ਠੀਕ ਆ ਜੀ। ਉਹ ਮੈਂਬਰ ਵੀ ਨੇ ਪੰਚਾਇਤ ਦੇ ਮੌਜੂਦਾ, ਅਤੇ ਉਹਨਾਂ ਨਾਲ ਜੋ ਵਾਪਰਿਆ ਮੈਂ ਤੁਹਾਨੂੰ ਦੱਸ ਰਿਹਾ ਕਿ ਇੱਕ ਮਿੰਟ ਲਓ। ਹਾਂਜੀ, ਤੁਸੀਂ ਚਮਕੌਰ ਸਿੰਘ ਹੋ? ਹਾਂਜੀ। ਅੱਛਾ, ਕੀ ਹੋਇਆ ਤੁਹਾਡੇ ਅੱਜ ਦੱਸੋ। ਅੱਜ ਤਰੀਕ ਹੈਗੀ 7 ਤਰੀਕ, 8 ਤਰੀਕ ਆ ਜੀ ਅੱਜ, 8 ਤਰੀਕ ਆ, ਅਤੇ ਮਾਰਚ ਦਾ ਮਹੀਨਾ 2023, ਠੀਕ ਆ। ਅਤੇ ਤੁਸੀਂ ਇਹ ਕਣਕ ਜਿਹੜੀ ਮੀਂਗਣ ਵਾਲੀ, ਇੰਨੀਆਂ ਮੀਂਗਣਾਂ ਮੈਂ ਹੁਣ ਦੇਖਿਆ ਜੀ, 50 ਕਿਲੋ ਸਾਰਾ ਮੰਜੇ 'ਤੇ ਜਿਹੜੀ ਪਈ ਆ, ਤੁਸੀਂ ਫਰੋਲੀ ਪਈ ਆ, ਧੋਣ ਲੱਗੇ ਸੀ ਵਧੀਆ, ਤੁਸੀਂ ਪਹਿਲਾਂ ਧੋਣ ਤੋਂ ਪਹਿਲਾਂ ਬੁਲਾ ਲਿਆ ਸਾਰਾ, ਠੀਕ ਆ। ਅਤੇ ਚੰਗੀ ਗੱਲ ਆ, ਸਾਡੀ ਸਰਕਾਰਾਂ ਨੂੰ ਪਤਾ ਲੱਗਣਾ ਚਾਹੀਦਾ, ਜੋ ਵੀ ਇਹ ਜੋ ਕੰਮ ਕਰਦੇ ਨੇ ਪਿੱਛੇ, ਅੱਗੇ ਪਿੱਛੇ ਜਾ ਕੇ ਸਾਰਾ ਡੀਪੂਆਂ 'ਚ, ਚਾਹੇ ਕਿਤੇ ਵੀ, ਅਤੇ ਉਹਨਾਂ ਦੇ ਪ੍ਰਤੀ ਕਾਰਵਾਈ ਹੋਣੀ ਚਾਹੀਦੀ ਆ। ਸਾਨੂੰ ਵਿਸ਼ਵਾਸ ਆ ਭਗਵੰਤ ਮਾਨ 'ਤੇ, ਸਰਕਾਰ 'ਤੇ, ਅਤੇ ਕਰਨਗੇ। ਇਹਨਾਂ ਨੂੰ ਪਤਾ ਲੱਗਣਾ ਚਾਹੀਦਾ ਤਾਂ ਕਿ ਉਹਨਾਂ ਦੇ ਅੱਗੇ ਪਿੱਛੇ ਜਿੱਥੇ ਵੀ ਨੁਮਾਇੰਦੇ ਜਿਹੜੇ ਡਿਊਟੀਆਂ ਨੇ ਉਹ ਆਪਣੇ ਸਹੀ ਭੁਗਤਾ ਰਹੇ ਨੇ, ਕਿਵੇਂ ਕਰ ਰਹੇ ਨੇ, ਠੀਕ ਹੈ ਜੀ। ਅੱਛਾ, ਕਦੋਂ ਲੈ ਕੇ ਆਏ ਤੁਸੀਂ ਕਣਕ ਚਮਕੌਰ ਸਿੰਘ? ਕੱਲ੍ਹ ਲੈ ਕੇ ਆਇਆ ਜੀ। ਕੱਲ੍ਹ ਲੈ ਕੇ ਆਏ 50 ਕਿਲੋ ਹੈ? ਹਾਂਜੀ। ਅਤੇ ਕਿਹੜੇ ਡਿਪੂ 'ਚੋਂ? ਫਰਵਾਲੀ ਵਾਲੇ 'ਚੋਂ। ਫਰਵਾਲੀ ਡਿਪੂ ਕੌਣ ਚਲਾਉਂਦਾ ਡਿਪੂ? ਉਹ ਵੇਦ ਪ੍ਰਕਾਸ਼। ਵੇਦ ਪ੍ਰਕਾਸ਼ ਜੀ ਚਲਾਉਂਦੇ ਨੇ, ਠੀਕ ਹੈ ਜੀ। ਅਤੇ ਤੁਸੀਂ ਖਬਰ ਹੋਰ ਨੂੰ ਵੀ ਦੱਸੀ ਜਾਂ ਸਾਨੂੰ ਹੀ ਹਜੇ ਬੁਲਾਇਆ? ਨਹੀਂ ਜੀ, ਮੈਂ ਤਾਂ ਤੁਹਾਨੂੰ ਹੀ ਦੱਸਿਆ। ਬੁਲਾਇਆ ਮਨਜੀਤ ਉਪਲ ਬੁਲਾਇਆ, ਅਤੇ ਨਾਲ ਸਾਡੇ ਵੀਰ ਖੜੇ। ਤੁਹਾਡਾ ਨਾਂ ਕੀ ਹੈ ਜੀ? ਹਰਮਨ ਜੀ। ਹਰਮਨ ਸਿੰਘ, ਤੁਹਾਡਾ ਨਾਂ ਕੀ ਹੈ ਵੀਰ? ਜੱਸੀ ਹੈ ਜੀ। ਜੱਸੀ, ਤੁਹਾਡਾ ਨਾਂ ਕੀ ਹੈ? ਡਿਪੂ ਵਾਲਾ ਦਾ ਨਾਂ ਕਸੂਰ, ਕਸੂਰ ਹੈਗਾ ਉਹਨਾਂ ਦਾ ਫੂਡ ਸਪਲਾਈ। ਨਹੀਂ, ਮੈਂ ਇਹ ਪੁੱਛਣਾ ਚਾਹੁੰਦਾ, ਦੇਖੋ ਜੀ ਕਸੂਰ ਕਿਹਦਾ ਨਹੀਂ ਕਿਹਦਾ ਨਾ, ਉਹਦੀ ਗੱਲ ਨਹੀਂ ਹੈ ਜੀ ਕਰਦੇ। ਗੱਲ ਕਰਦੇ ਆ ਕਿ ਲੈ ਕੇ ਆਏ, ਜਿਹੜੇ ਵਿਚਾਰਾ ਬੱਚੇ ਲੈ ਕੇ ਆਏ, ਬੱਚਿਆਂ ਨੇ ਵੀ ਖਾਣੀ ਆ, ਪਤਾ ਨਹੀਂ ਹੋਰ ਵੀ ਕਿੰਨੇ ਲੋਕ ਖਾਣਗੇ, ਸਾਡੇ ਬੱਚੇ ਖਾਣਗੇ। ਇਹ ਸਿਰਫ ਇਹਦੇ ਬੱਚੇ ਨਹੀਂ, ਹੋਰ ਵੀ ਪਤਾ ਨਹੀਂ ਕਿੰਨੇ ਲੋਕ ਲੈ ਕੇ ਜਾਣਗੇ, ਸਾਨੂੰ ਜ਼ਰੂਰੀ ਆ, ਹੈ ਖਾ ਰਹੇ ਨੇ। ਅਤੇ ਇਹਦੇ ਧਿਆਨ ਦੇਣਾ ਚਾਹੀਦਾ, ਸਾਡੇ ਸਰਕਾਰਾਂ ਦਾ ਫਰਜ਼ ਬਣਦਾ ਹੈ, ਰਾਈਟ। ਅਤੇ ਅਸੀਂ ਇਹ ਖਬਰ ਉੱਥੇ ਤੱਕ ਪਹੁੰਚਾਉਣੀ ਆ ਤਾਂ ਕਿ ਇਹਦੇ ਤੁਰੰਤ ਕਾਰਵਾਈ ਕੀਤੀ ਜਾਵੇ, ਜੋ ਵੀ ਬੰਦੇ ਗਾਹਾਂ, ਕਿਉਂਕਿ ਡੀਪੂ ਵਾਲੇ ਵੀ ਵਿਚਾਰੇ ਬੋਰੀਆਂ ਦੀਆਂ ਬੋਰੀਆਂ ਲੈ ਕੇ ਆਉਂਦੇ ਨੇ, ਉਹਨਾਂ ਨੂੰ ਕਿਹੜਾ ਮਿਲਖਲਾ, ਉਹਨਾਂ ਨੂੰ ਕਿਹੜਾ ਖਬਰ ਆ ਵੀ ਜਾਂ ਦੱਸਦੇ ਨੇ ਭਾਈ ਇਹ ਮੀਂਗਣਾਂ ਨਾਲ ਆਈਆਂ ਨੇ ਕਣਕ, ਇਹ ਬਿਨਾਂ ਮੀਂਗਣਾਂ ਤੋਂ, ਜੇ ਇਹਦਾ ਭਾਅ ਆਹ, ਇਹਦਾ ਭਾਅ ਰੇਟ ਆ ਇਹਦਾ ਆਹ, ਠੀਕ ਆ, ਉਹ ਤਾਂ ਤੁਹਾਨੂੰ ਕੋਈ ਨਹੀਂ ਦੱਸ ਦੇਣਾ। ਅਤੇ ਤੁਹਾਡੀ ਕਿੰਨੀ ਕਣਕ ਆਉਂਦੀ ਆ ਤੁਹਾਨੂੰ? ਮੈਨੂੰ ਜੀ 15 ਕਿਲੋ ਮਿਲਦੀ। ਅਤੇ ਹੋਰ ਡੀਪੂ 'ਚੋਂ ਤੁਹਾਨੂੰ ਕੀ ਕੀ ਮਿਲਦਾ ਇਸ ਟਾਈਮ? ਹੋਰ ਕੁਛ ਵੀ ਨਹੀਂ ਮਿਲਦਾ ਜੀ। ਨਹੀਂ, ਹੋਰ ਆਉਂਦਾ ਕੀ ਹੈ ਇਹ ਕੁਛ ਤਾਂ ਪਤਾ ਹੋਣਾ? ਹੋਰ ਤਾਂ ਕੁਛ ਆਉਂਦਾ ਹੀ ਨਹੀਂ ਜੀ ਸਾਨੂੰ, ਤਾਂ ਨਾ ਦਾਲ ਨਾ ਕੁਛ ਹੋਰ, ਨਾ ਲੈਣਾ ਨਾ ਦੇਣਾ, ਕੁਛ ਵੀ ਨਹੀਂ। ਦਾਲਾਂ ਸਬਜ਼ੀ ਮੇਰੇ ਖਿਆਲ ਆਉਂਦੀਆਂ ਨੇ ਕਹਿੰਦੇ? ਕੁਛ ਨਹੀਂ ਆਉਂਦਾ ਜੀ। ਹੈ, ਛੋਲੇ ਚਨੇ ਵਗੈਰਾ? ਹਾਂ ਜੀ, ਪਹਿਲਾਂ ਆਉਂਦੇ ਜੀ, ਉਹ ਨਹੀਂ ਆਉਂਦੇ। ਅੱਛਾ, ਚਲੋ, ਉਹ 'ਤੇ ਵੀ ਚੈੱਕ ਹੋਣਾ ਚਾਹੀਦਾ, ਸਾਰਾ ਕੁਛ ਠੀਕ ਆ ਕਰਾਂਗੇ। ਅਤੇ ਆਹ ਜਿਹੜੀ ਤੁਸੀਂ ਕੀਤੀ ਆ ਹਿੰਮਤ ਮਾਰੀ ਆ ਦੱਸਿਆ, ਆਹ ਮੈਂ ਦੇਖਿਆ ਮੰਜੇ 'ਤੇ ਪਈ ਸਾਰੀ, ਆਹ ਵੀ ਤੁਸੀਂ ਵੀ ਦੇਖਿਆ ਸਾਰੇ ਮੰਜੇ 'ਤੇ ਪਈ ਆ ਸਾਰੀ, ਹਾਂਜੀ, ਆਹ ਮੀਂਗਣਾ ਸਾਰੇ ਰੋੜਾਂ ਨਾਲ ਭਰੀ, ਕਣਕ ਤੋਂ ਬਾਅਦ ਮੀਂਗਣ ਪਈ ਆ ਜੀ। ਹਾਂ, ਅਤੇ ਚਲੋ ਧੰਨਵਾਦ ਤੁਹਾਡਾ, ਤੁਸੀਂ ਆਏ, ਧੰਨਵਾਦ ਤੁਹਾਡਾ ਸਾਰੇ ਵੀ ਜਿੰਨੇ ਵੀ ਦੋਸਤ ਸਾਰੇ। ਫੂਡ ਸਪਲਾਈ ਵਾਲਿਆਂ ਦੇ ਸ਼ਿਕੰਜਾ ਕਸਣਾ ਚਾਹੀਦਾ। ਦੇਖੋ, ਪੂਤਾ ਜਿਵੇਂ ਲਿਆਂਦੀ ਬੋਰੀ ਉਹਨਾਂ ਨੇ ਦੇ ਦਿੱਤੀ ਵਿਚਾਰਿਆਂ ਨੇ, ਮੈਂ ਉਹੀ ਤਾਂ ਸਰਕਾਰਾਂ ਨੂੰ, ਦੇਖੋ ਜੀ ਆਪਾਂ ਬੇਨਤੀ ਡਿਪਟੀ ਸਾਹਿਬ ਨੂੰ ਅੱਗੇ ਭੇਜ ਰਿਹਾ, ਮੈਂ ਸਾਡੇ MLA ਸਾਹਿਬ ਨੂੰ ਭੇਜ ਰਿਹਾ, ਸਾਨੂੰ ਭੇਜ ਰਿਹਾ, ਤਾਂ ਕਿ ਉਹ ਸ਼ਿਕੰਜਾ ਕਸਣਗੇ, ਉਹਨਾਂ ਨੂੰ ਪਤਾ ਲੱਗਣਾ, ਜੇ ਅਸੀਂ ਦੱਸਾਂਗੇ ਨਹੀਂ ਤੇ ਅੱਗੇ ਉਹਨਾਂ ਨੂੰ ਪਤਾ ਕਿੱਦਾਂ ਲੱਗੂ ਭਾਈ ਕੀ ਹੋ ਰਿਹਾ, ਰਾਈਟ। ਪਰਸੋਂ ਕਣਕ ਆਈ ਹੈ, ਹਾਂਜੀ, ਕੱਲ ਉਹਨਾਂ ਨੇ ਵੰਡਤੀ, ਹਾਂ, ਉਹਨਾਂ ਦਾ ਇਹਦੇ ਵਿੱਚ ਕੋਈ ਰੋਲ ਨਹੀਂ, ਜਿਹੋ ਜਿਹੀ ਉਹੋ ਜਿਹੀ ਬਣਤੀ, ਪਰ ਇਹ ਪਿੱਛੇ ਤੋਂ ਕਣਕ ਹੈਗੀ ਆ। ਭਾਜੀ, ਅਸੀਂ ਇਹ ਡਿਸਾਈਡ ਕਰਨ ਨਹੀਂ ਆਏ, ਅਸੀਂ ਜੱਜ ਨਹੀਂ ਹੈਗੇ ਕਿ ਅਸੀਂ ਇਹ ਡਿਸਾਈਡ ਕਰਨਾ ਕਿ ਕਿਹਦਾ ਕਸੂਰ ਆ ਕਿਹਦਾ ਕਸੂਰ ਆ। ਤੁਹਾਡੀ ਪ੍ਰੋਬਲਮ ਸੀ ਉਹ ਤੁਸੀਂ ਦੱਸਤੀ ਕਿ ਤੁਹਾਡੇ ਘਰੇ ਗਲਤ ਚੀਜ਼ ਆਈ ਆ, ਤੁਹਾਡੇ ਬੱਚਿਆਂ ਲਈ, ਤੁਹਾਡੇ ਲਈ, ਠੀਕ ਹੈ ਨਾ, ਬਿਮਾਰੀ ਦਾ ਘਰ ਤੁਹਾਡੇ ਘਰੇ ਆ, ਠੀਕ ਆ। ਅਤੇ ਆ ਜਿਹੜੇ ਤੁਸੀਂ ਆਪਣੇ ਲੋਕਾਂ 'ਚ, ਮੈਂ ਸਾਰਿਆਂ ਨੂੰ ਇਹ ਰਿਕੁਐਸਟ ਕਰਦਾ ਕਿ ਪਲੀਜ਼ ਜੋ ਵੀ ਚੀਜ਼ ਆਉਂਦੀ ਆ ਨਾ, ਚਾਹੇ ਕਣਕ ਘਰੋਂ ਆਪਣੀਆਂ ਚਾਹੇ ਬਾਹਰ ਦੀ ਆ, ਹਮੇਸ਼ਾ ਚੰਗੀ ਤਰ੍ਹਾਂ ਉਹਨੂੰ ਦੋ ਵਾਰ ਧੋਵੋ, ਫਿਰ ਉਦੋਂ ਬਾਅਦ ਖਾਓ। ਅੱਜ ਕੱਲ੍ਹ ਜਿੰਨੀ ਬਿਮਾਰੀ ਦਾ ਘਰ, ਸਾਡੀ ਸਪਰੇਆਂ ਵਗੈਰਾ ਕਰਦੇ ਹਾਂ, ਕਿੰਨਾ ਕੁਛ ਨੁਕਸਾਨ ਹੁੰਦਾ ਸਾਡੇ ਲਈ, ਸਾਡੇ ਪਰਿਵਾਰਾਂ ਲਈ, ਸਾਡੇ ਦੋਸਤਾਂ ਮਿੱਤਰਾਂ ਦੇ ਸਾਰਿਆਂ ਲਈ, ਉਹਨਾਂ ਲਈ ਆ, ਚੰਗੀ ਗੱਲ ਆ। ਅਤੇ ਆਪਣਾ ਸਹਿਯੋਗ ਦਿਓ ਹਮੇਸ਼ਾ, ਇਹਨੂੰ ਕਹਿੰਦੇ ਨੇ ਅਵੇਅਰਨੈਸ, ਤੁਸੀਂ ਯੋਗਦਾਨ ਪਾਓ, ਤੁਸੀਂ ਯੋਗਦਾਨ ਪਾਇਆ, ਥੈਂਕ ਯੂ ਆਪਣੇ ਭਾਅ ਜੀ, ਅਤੇ ਤੁਸੀਂ ਸਾਡੇ ਹੈ ਨਾ, ਤੁਹਾਨੂੰ ਬੁਲਾਇਆ ਅਤੇ ਆਪਣਾ ਸਾਰਾ ਕਣਕ ਦਾ ਹੱਲ ਦਿਖਾਇਆ, ਥੈਂਕ ਯੂ ਸੋ ਮੱਚ। ਮੈਂ ਰਿਕੁਐਸਟ ਕਰਦਾ ਵੰਸ ਅਗੇਨ ਟੂ ਅਵਰ ਡਿਪਟੀ ਸਾਹਿਬ ਔਰ ਮਾਨ ਸਾਹਿਬ ਐਂਡ ਸਾਡੇ MLA ਸਾਹਿਬਾਨ ਔਰ ਜਿੰਨੀ ਵੀ ਆਪਣੇ ਸਿਸਟਮ ਦੇ ਵਿੱਚ, ਠੀਕ ਹੈ, ਕਾਰਕੁਨ ਕੰਮ ਕਰਦੇ ਨੇ, ਸੇਵਾ ਕਰਦੇ ਨੇ, ਸੋ ਉਹਨਾਂ ਨੂੰ ਮੈਂ ਕਹਿਣਾ ਕਿ ਇਸ ਚੀਜ਼ 'ਤੇ ਪਲੀਜ਼ ਨਿਗਰਾਨੀ ਦਿਓ ਔਰ ਤੁਰੰਤ ਉਹਨਾਂ ਲੋਕਾਂ ਦਾ ਸ਼ਿਕੰਜਾ ਕੱਸਿਆ ਜਾਵੇ ਜੋ ਵੀ ਇਸ ਜੋ ਕੀਤੀ ਗਲਤੀ ਦੇ ਭੁਗਤਾਨਦਾਰ ਹੈਗੇ ਨੇ, ਠੀਕ ਹੈ ਜੀ। ਧੰਨਵਾਦ, ਮੈਂ ਤੁਹਾਡਾ ਮਨਜੀਤ ਉਪਲ, ਡਿਸਟ੍ਰਿਕਟ ਮਰੇਕੁਲਾ ਦਾ ਪ੍ਰੈਜ਼ੀਡੈਂਟ ਅਤੇ ਐਂਡ ਸੋਸ਼ਲ ਵਰਕਰ। ਜੈ ਹਿੰਦ, ਜੈ ਭਾਰਤ।